ਜਨਤਕ ਨਹੀਂ ਕੀਤੀ ਗਈ। ਇੱਕ ਮਿੰਟ ਮੇਰੀ ਬੇਨਤੀ ਸੁਣ, ਦੇਖੋ ਬੀਜੇਪੀ ਜੋ ਦੇਸ਼ 'ਚ ਕਰ ਰਹੀ ਹੈ ਉਹ ਨਾ ਮੇਰੇ ਤੋਂ ਲੁਕਿਆ, ਨਾ ਤੁਹਾਡੇ ਤੋਂ ਲੁਕਿਆ, ਨਾ ਦੇਸ਼ ਦੇ ਲੋਕਾਂ ਤੋਂ ਲੁਕਿਆ। ਬੀਜੇਪੀ ਵਾਲੇ ਤਾਂ ਰੌਲਾ ਪਾਉਣ, ਉਹ ਤਾਂ ਸਾਰਾ ਕੁਛ ਕਰਕੇ ਵੀ ਮੁੱਕ ਰਿਹਾ, ਇਸ ਤਾਂ ਕੁਛ ਨਹੀਂ ਕਰ ਰਹੇ। ਇਹ ਉਹਨਾਂ ਦੇ ਬੁਲਾਰੇ ਕੋਲ ਬਣੇ ਹੋਇਆ ਕਾਂਗਰਸੀ ਅਕਾਲੀ, ਕਿਉਂਕਿ ਇਹ ਸਾਰਿਆਂ ਦੀ ਮਿਲੀ ਭੁਗਤ ਹੈ, ਇੱਕ ਰਾਏ ਹੈ। ਅਕਾਲੀ ਦਲ ਤਾਂ ਹੈਗੀ, ਉਹਨਾਂ ਦੀ ਬੀ ਟੀਮ ਹੈ, ਹਜੇ ਵੀ ਉਹਨਾਂ ਦੇ ਨਾਲ ਹੈ, 9 ਮਾਸ ਦਾ ਰਿਸ਼ਤਾ ਹੁਣ ਤੱਕ ਰੱਖਦਾ। ਤਾਂ ਲੋਕਾਂ ਨੇ 76 ਲੱਗ ਇਹਨਾਂ ਦਾ ਲਾਇੰਸ ਆ ਜਿਹੜਾ ਉਹ ਤੜਵਾਇਆ, ਉਹ ਵੀ ਮਜਬੂਰੀ ਵਾਸ ਅੰਦਰੋਂ, ਹਜੇ ਵੀ ਇੱਕ ਨੇ। ਆ ਦੂਸਰੇ ਜਿਹੜੇ ਕਾਂਗਰਸੀ ਬੋਲ ਰਹੇ ਆ, ਉਹ ਸਾਰਾ ਦੇਸ਼ ਜਾਣਦਾ ਵੀ ਜਿੱਥੇ ਕਿਤੇ 5-7 MLA ਭਾਜਪਾ ਦੇ ਸਰਕਾਰ ਬਣਾਉਣੋਂ ਘੱਟ ਜਾਣ ਤਾਂ ਰਾਹੁਲ ਗਾਂਧੀ ਜੀ ਦੀ ਟੀਮ ਲਾਈਨ 'ਚ ਬੈਠੀ ਹੁੰਦੀ ਆ ਵੀ ਆਹ ਸਾਡੇ ਵਾਲੇ ਹੈਗੇ ਜੀ, ਇਹ ਲੈ ਕੇ ਛੇਤੀ ਸਰਕਾਰ ਹੈ ਜਿਹੜੀ ਉਹ ਬਣਾਓ। ਦੱਸੋ ਕਿਹੜੇ ਸੂਬੇ 'ਚ ਨਹੀਂ ਬਣਾਈ? ਅੱਜ 17 ਸੂਬਿਆਂ 'ਚ ਭਾਜਪਾ ਦੀ ਸਰਕਾਰ ਹੈ ਅਤੇ ਅੱਧੇ ਸੂਬਿਆਂ 'ਚ ਕਾਂਗਰਸ ਕਰਕੇ ਹੈ, ਕਿਉਂਕਿ ਇਹਨਾਂ ਨੇ MLA ਸਪਲਾਈ ਕੀਤੇ। ਅਸੀਂ ਇੱਥੇ ਕਾਰਪੋਰੇਸ਼ਨ ਦੀ ਇਲੈਕਸ਼ਨ ਲੜੀ ਚੰਡੀਗੜ੍ਹ, ਸਾਡੇ 14 MC ਸੀ ਭਾਜਪਾ ਦੇ 12, ਸਾਨੂੰ ਤਾਂ ਉਦੋਂ ਨਹੀਂ ਪਤਾ ਲੱਗ ਗਿਆ ਜਦੋਂ ਕਾਂਗਰਸ ਦੇ 8 ਆ ਗਏ ਵੀ ਲੈ ਵੀ ਇਹਨਾਂ ਨੇ ਦੇ ਹੀ ਦੇਣੇ, ਤਾਂ ਉਹਨਾਂ ਨੇ ਦੇ ਤੇ ਕਾਰਪੋਰੇਸ਼ਨ ਬਣਾਤੀ ਚੱਕ ਕੇ ਭਾਜਪਾ ਦੀ। ਸਾਰੇ ਦੇਸ਼ 'ਚ ਇਹ ਕੁਛ ਚੱਲ ਰਿਹਾ ਅਤੇ ਸਾਰੇ ਦੇਸ਼ 'ਚ CBI ਨੂੰ, ED ਨੂੰ ਅਮਿਤ ਸ਼ਾਹ ਜੀ ਕੇਵਲ ਅਤੇ ਕੇਵਲ ਡਰਾਉਣ ਲਈ, ਧਮਕਾਉਣ ਲਈ ਵਰਤ ਰਹੇ ਹੈ, ਜਾਂ ਫਿਰ ਪੈਸੇ ਵਾਲਾ 25-25 ਕਰੋੜ ਲਾਲਚ। ਕੋਈ ਇੱਕ ਉਦਾਹਰਨ ਹੈ, ਅਜੀਤ ਪਵਾਰ, ਸ਼ਰਦ ਪਵਾਰ ਜੀ ਦਾ ਭਤੀਜਾ, 72 ਪਰਚੇ ਸੀ ਉਹਦੇ 'ਤੇ, ਅਤੇ ਉਹ ਬੰਦਾ 2.5 ਦਿਨਾਂ ਲਈ ਭਾਜਪਾ 'ਚ ਸ਼ਾਮਿਲ ਹੋਇਆ, ਸਾਰੇ ਪਰਚੇ ਕੈਂਸਲ, ਉਹ ਵੀ ਕਿਉਂਕਿ ਸ਼ਰਦ ਪਵਾਰ ਦਾ ਭਤੀਜਾ, ਤੇਜ਼ ਨੇ ਦੋਨੇ ਜੋੜ ਤੋੜ ਕਰਨ 'ਚ, ਉਹ 72 ਪਰਚੇ ਕੈਂਸਲ ਕਰਕੇ 2.5 ਦਿਨਾਂ 'ਚ ਫਿਰ ਵਾਪਸ ਚਾਚੇ ਨਾਲ ਚਲਾ ਗਿਆ। ਆਈ ਉਹ ਸਾਮ ਵਾਲਾ CM, ਉਹਦੇ ਸ਼ਾਰਦਾ ਚਿੱਟ ਸਕੈਮ 'ਚ ਉਹਦਾ ਨਾਮ, ਜਦੋਂ ਕਾਂਗਰਸ 'ਚ ਹੁੰਦਾ ਸੀ ਮੰਤਰੀ, ਬੜਾ ਰੌਲਾ ਪਾਇਆ ਭਾਜਪਾ ਨੇ, ਅਤੇ ਜਦੋਂ ਉਹ ਭਾਜਪਾ ਸ਼ਾਮਿਲ ਹੋਇਆ ਉਹਨੂੰ ਮੁੱਖ ਮੰਤਰੀ ਵੀ ਬਣਾਤਾ, ਅਤੇ ਹੁਣ ਉਹ ਜਿਹੜੀ ਝਾਰਖੰਡ ਵਾਲੀ ਜੋੜ ਤੋੜ ਵੀ ਉਹ ਜਿਹੜਾ ਆਸਾਮ ਵਾਲਾ ਮੁੱਖ ਮੰਤਰੀ ਹੈ ਉਹੀ ਕਰਨ ਲੱਗਿਆ ਹੋਇਆ। ਪਿੱਛੇ ਜੇ ਵੈਸਟ ਬੰਗਾਲ 'ਚ MLA ਫੜੇ ਗਏ, 3 ਕਾਂਗਰਸ ਦੇ, ਝਾਰਖੰਡ ਦੇ, ਪੈਸੇ ਲੈ ਕੇ ਆਉਂਦੇ ਗੱਡੀ ਦੇ ਵਿੱਚ, ਕਿੱਥੋਂ ਆ ਰਹੇ ਸੀ? ਆਸਾਮ ਤੋਂ। ਉਸੇ ਜਿਹੜਾ ਕਾਂਗਰਸ ਦਾ ਸਿੱਗ ਹੁਣ ਭਾਜਪਾ ਦਾ ਮੁੱਖ ਮੰਤਰੀ ਬਣਿਆ, ਉਹੀ ਸਾਰਾ ਕੁਛ ਕਰ ਰਿਹਾ। ਉੱਥੇ ਜਿਹੜਾ ਲੀਡਰ ਆਫ ਅਪੋਜੀਸ਼ਨ ਹੈ ਬੰਗਾਲ 'ਚ, ਅੱਗੇ ਉਹ ਮਮਤਾ ਜੀ ਦੇ ਨਾਲ ਹੁੰਦਾ ਸੀ ਅਤੇ ਉਹਨੂੰ ਡਰਾ ਕੇ ਲੈ ਕੇ ਗਏ, ਹੁਣ ਉਹ ਭਾਜਪਾ ਦਾ ਲੀਡਰ ਆਫ ਅਪੋਜੀਸ਼ਨ ਹੈ। ਸੋ ਸਾਰੇ ਦੇਸ਼ 'ਚ BJP, ਇਹ ਕੋਈ ਮੇਰੇ ਕਹਿਣ ਦੀ ਗੱਲ ਨਹੀਂ, ਮਜੀਠੀਆ ਸਾਹਿਬ ਨੂੰ ਕਿਹੜਾ ਪਤਾ ਨਹੀਂ ਵੀ ਉਹ ਕੀ ਕਰਦੇ ਆ? ਇਹ ਇਕੱਲੇ ਕਿਤੇ ਪੰਜਾਬ 'ਚ ਕਰ ਰਹੇ ਆ, ਉਹ ਕਿੱਥੇ ਨਹੀਂ ਟਰਾਈ ਕਰ ਰਹੇ? ਸਾਰੇ ਕਿਤੇ ਬਾਈ ਹੁੱਕ ਐਂਡ ਬਾਈ ਕਰੁੱਕ, ਅਸੀਂ ਉਹ ਸਾਰੇ ਕਿਤੇ ਇੱਦਾਂ ਦੇ। ਦੇਖੋ ਜੀ, ਉਹ ਕੋਸ਼ਿਸ਼ ਕਰਨ ਨੂੰ ਛੱਡ ਦੇ, ਉੱਥੇ ਤਾਂ ਗੋਆ 'ਚ ਉਹਦੀ ਸਰਕਾਰ ਵੀ ਬਣੀ ਹੋਈ ਸੀ, ਆ ਕੱਲ੍ਹ 8 ਫੇਰ ਕਾਂਗਰਸ ਦੇ ਲੈ ਕੇ। ਬਾਕੀ ਤੁਸੀਂ ਦੇਖੋ, 2 ਤਾਂ ਉਹਨਾਂ ਦੇ ਆ, ਬਾਕੀ ਕਾਂਗਰਸ ਅਤੇ ਅਕਾਲੀ ਦਲ ਨੂੰ ਵੀ ਆਪਦੀ ਮੰਨਦੇ ਆ ਨਾ ਉਹ।